ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਕੂਲ ਦਾ ਨਾਮ ਅਕਾਲ ਅਕੈਡਮੀ ਚੀਮਾ ਸਾਹਿਬ ਹੈ ਅਤੇ ਮੈਂ ਪਹਿਲੀ ਕਲਾਸ ਵਿੱਚ ਪੜ੍ਹਦੀ ਹਾਂ। ਮੇਰਾ ਨਾਮ ਜੈਸਮੀਨ ਕੌਰ ਹੈ। ਜੋ ਮੈਂ ਕਹਾਣੀ ਸੁਣਾਉਣ ਜਾ ਰਹੀ ਹਾਂ ਉਸਦਾ ਨਾਮ ਚਿੜੀ ਅਤੇ ਪਿੱਪਲ ਹੈ। ਭੁੱਖੀ ਚਿੜੀ ਨੂੰ ਦਾਣਾ ਲੱਭਿਆ, ਉਹ ਪਿੱਪਲ ਦੇ ਰੁੱਖ ਉੱਤੇ ਬੈਠ ਕੇ ਖਾਣ ਲੱਗੀ। ਉਸਦਾ ਦਾਣਾ ਪਿੱਪਲ ਦੇ ਖੋੜ ਵਿੱਚ ਜਾ ਡਿੱਗਾ। ਪੱਕੇ ਇਰਾਦੇ ਵਾਲੀ ਚਿੜੀ ਕਈ ਵਾਰ ਟਿੱਕਰਾ ਮਾਰਦੀ ਅਖੀਰ ਵਿੱਚ ਕਾਮਯਾਬ ਹੋ ਜਾਂਦੀ ਹੈ। ਮਨ ਭਰਜਾਉਂਦੀ ਇਹ ਕਹਾਣੀ ਲਗਨ ਅਤੇ ਤੀਰਤ ਦਾ ਸਬਕ ਸਿਖਾਉਂਦੀ ਹੈ। ਇੱਕ ਸੀ ਚਿੜੀ, ਉਸਨੂੰ ਬੜੀ ਭੁੱਖ ਲੱਗੀ ਸੀ। ਉਸਨੂੰ ਇੱਕ ਦਾਣਾ ਮਿਲਿਆ, ਉਹ ਪਿੱਪਲ ਦੇ ਰੁੱਖ ਉੱਤੇ ਬੈਠ ਕੇ ਖਾਣ ਲੱਗੀ। ਉਸਦਾ ਦਾਣਾ ਪਿੱਪਲ ਦੇ ਖੋੜ ਵਿੱਚ ਜਾ ਡਿੱਗਾ। ਚਿੜੀ ਪਿੱਪਲ ਨੂੰ ਕਹਿੰਦੀ, ਪਿੱਪਲਾ ਪਿੱਪਲਾ ਦਾਣਾ ਦੇ। ਪਿੱਪਲ ਕਹਿੰਦਾ, ਮੈਂ ਨਹੀਂ ਦਿੰਦਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਅੱਗ ਕੋਲ ਗਈ। ਉਸਨੇ ਅੱਗ ਨੂੰ ਕਿਹਾ, ਅੱਗੇ ਅੱਗੇ ਪਿੱਪਲ ਨੂੰ ਸਾੜ ਦੇ। ਅੱਗ ਕਹਿੰਦੀ, ਮੈਂ ਨਹੀਂ ਸਾੜਦੀ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਪਾਣੀ ਕੋਲ ਗਈ। ਉਸਨੇ ਪਾਣੀ ਨੂੰ ਕਿਹਾ, ਪਾਣੀਆਂ ਪਾਣੀਆਂ ਅੱਗ ਨੂੰ ਬੁਝਾ ਦੇ। ਪਾਣੀ ਕਹਿੰਦਾ, ਮੈਂ ਨਹੀਂ ਬੁਝਾਉਂਦਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਹਾਥੀ ਕੋਲ ਗਈ। ਉਸਨੇ ਹਾਥੀ ਨੂੰ ਕਿਹਾ, ਹਾਥੀਆ ਹਾਥੀਆ ਪਾਣੀ ਪੀ ਜਾ। ਹਾਥੀ ਕਹਿੰਦਾ, ਮੈਂ ਨਹੀਂ ਪੀਂਦਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਰੱਸੇ ਕੋਲ ਗਈ। ਉਸਨੇ ਰੱਸੇ ਨੂੰ ਕਿਹਾ, ਰੱਸਿਆ ਰੱਸਿਆ ਹਾਥੀ ਨੂੰ ਬੰਨ ਦੇ। ਰੱਸਾ ਕਹਿੰਦਾ, ਮੈਂ ਨਹੀਂ ਬੰਨਦਾ, ਰੱਸਾ ਹਾਥੀ ਬੰਨੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਚੂਹੇ ਕੋਲ ਗਈ। ਉਸਨੇ ਚੂਹੇ ਨੂੰ ਕਿਹਾ, ਚੂਹਿਆ ਚੂਹਿਆ ਰੱਸੇ ਨੂੰ ਕੁਤਰ ਦੇ। ਚੂਹਾ ਕਹਿੰਦਾ, ਮੈਂ ਨਹੀਂ ਕੁਤਰਦਾ, ਚੂਹਾ ਰੱਸਾ ਕੁਤਰੇ ਨਾ, ਰੱਸਾ ਹਾਥੀ ਬੰਨੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਲਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਬਿੱਲੀ ਕੋਲ ਗਈ। ਉਸਨੇ ਬਿੱਲੀ ਨੂੰ ਕਿਹਾ, ਬਿੱਲੀਏ ਬਿੱਲੀਏ ਚੂਹੇ ਨੂੰ ਖਾ ਜਾ। ਬਿੱਲੀ ਭੁੱਖੀ ਸੀ, ਬਿੱਲੀ ਮੰਨ ਗਈ, ਬਿੱਲੀ ਚੂਹੇ ਨੂੰ ਖਾਣ ਲੱਗੀ। ਚੂਹਾ ਰੱਸਾ ਕੁੱਤਣ ਲੱਗਾ, ਰੱਸਾ ਹਾਥੀ ਬੰਨਣ ਲੱਗਾ, ਹਾਥੀ ਪਾਣੀ ਪੀਣ ਲੱਗਾ, ਪਾਣੀ ਅੱਗ ਬੁਝਾਉਣ ਲੱਗਾ, ਅੱਗ ਪਿੱਪਲ ਨੂੰ ਸਾੜਨ ਲੱਗਾ, ਪਿੱਪਲ ਨੇ ਦਾਣਾ ਦੇ ਦਿੱਤਾ। ਚਿੜੀ ਸਿਆਣੀ ਕੀ ਕਰੇ, ਖੁਸ਼ੀ ਖੁਸ਼ੀ ਆਪਣਾ ਢਿੱਡ ਭਰੇ। ਧੰਨਵਾਦ।